ਔਰ ਇੱਧਰ ਦਾ ਜਿਹੜਾ ਪ੍ਰਧਾਨ ਹੈਗਾ ਹੈ ਇਹਨਾਂ ਹੀ ਕਿਰਾਏਦਾਰਾਂ ਕੋਲੋਂ ਆਪਣੇ ਕਿਰਾਏਦਾਰ ਉਹਦੇ ਆਪ ਦੇ ਜਿਹੜੇ ਹੈਗੇ ਉਹ ਜਿਹੜੇ ਸਾਡੀ ਮਾਰਕੀਟ ਦੇ ਕਿਰਾਏਦਾਰ ਹੈਗੇ ਆ ਉਹਨਾਂ ਕੋਲੋਂ 300-300 ਰੁਪਏ ਹਰ ਇੱਕ ਕਿਰਾਏਦਾਰ ਤੋਂ ਇਕੱਠੇ ਕਰਕੇ, ਠੀਕ ਹੈ ਜੀ, ਔਰ ਉਨੀ ਹੀ ਕਿਰਾਏਦਾਰਾਂ ਦੇ ਕੋਲ ਐਮ ਸੀ ਕੋਲੋਂ ਚਲਾਨ ਕਰਵਾ ਦਿੰਦਾ। ਨਹੀਂ ਪਰ ਉਹ ਤਾਂ ਸਾਰੀ ਸਰਕਾਰੀ ਜਗ੍ਹਾ ਸਰਕਾਰੀ ਜਗ੍ਹਾ ਹੈ ਜੀ, ਸਭ ਨੇ ਰੱਖੀ ਹੋਈ ਹੈ ਇੱਕ ਸੇ ਲੈ ਕੇ, ਮੈਂ ਇਹ ਨਹੀਂ ਕਹਿੰਦਾ ਕਿ ਮੈਨੇ ਨਹੀਂ ਰੱਖੇ, ਮੈਨੇ ਵੀ ਰੱਖੇ ਹੈ, ਪਰ ਇੱਕ ਸੇ ਲੈ ਕੇ 45 ਨੰਬਰ ਮੇਂ ਜਿਹਨੇ ਵੀ ਆਪ ਵਾਰੀ ਕਰਾਊਗਾ ਤਾਂ ਸਭ ਨੇ ਬੈਠੇ ਹੀ ਬੈਠੇ ਹੈ। सात आठ साल से नजायज का रखा हुआ है, हमें कहा गया था ये वीडियो बॉक्स है पुलिस वालों के लिए, पर इसके अंदर देखो आपके सामने मैंने सब वीडियो करवा दी है और अंदर सिलेंसर पड़े हैं और सब कुछ पड़े हैं और नजायज का ये पेंट अभी महीना पहले पेंट हुआ है, नहीं तो इसको पेंट का नाम लिखा हुआ था परमजीत सिंह का सिलेंसर वाला, ये नजायज के रखे हुए हैं। ये सारी ना क्या कहते हैं दो दो गाड़ियाँ लगने की, ये नहीं है बिल्कुल, ये सारी क्या कहते हैं पब्लिक पार्किंग है, ये सारी पब्लिक पार्किंग है, यहाँ से किराया आ रहा है इनको। ठीक है जी, किन को किराया किन को आ रहा है? प्रधान की है जी, प्रधान की दुकान। ठीक है जी, ये है जी उनके अंडर काम करते हैं, मेडिकल वीडियो कॉल कर रहे हैं अभी उनको, कोई बात नहीं, इनका भी देख लो। चल जा, चंडीगढ़ सेक्टर 28 की मोटर मार्केट जो मिनी मोटर मार्केट के नाम से जानी जाती है और इसके एकदम साथ ही सटा हुआ पेट्रोल पंप है। दर्जनों दुकानों वाले इस मार्केट में हर समय रिपेयर के लिए वाहनों का आना जाना लगा रहता है। कई बार एक दुकान पर 15 से 20 वाहनों के आ जाने से भीड़ अधिक हो जाती है। इन वाहनों की मरम्मत के लिए दुकानदारों ने 20-20 मैकेनिक रखे हुए हैं। भीड़ भड़क के और जाम की वजह से दुकानदारों में आपसी विवाद भी रहता है। पिछले दिनों यह मनमुटाव तब अधिक बढ़ गया जब एक दुकान पर 10-12 वाहनों के आ जाने से रास्ता जाम हो गया। निगम के एनफोर्समेंट दस्ते ने आकर चालान कर दिए। दुकानदारों का आरोप है कि यह चालान जानबूझकर करवाए गए हैं। मामला इतना बढ़ गया कि दुकानदारों ने मार्केट एसोसिएशन पर इल्जाम लगाना शुरू कर दिया। उनका कहना है कि मौजूदा प्रधान 6 साल से पद पर काबिज हैं। पिछले 6 साल से एसोसिएशन की कलेक्शन और खर्च का कोई हिसाब नहीं दिया जा रहा। जी मेरा नाम विशाल कुमार शर्मा है, बूथ नंबर 36 है जी मेरा। ठीक है जी, इतने अपनी मार्केट के हर एक दुकान के उत्ते 3-3, 4-4 किराएदार बैठे हैं। ਠੀਕ ਹੈ ਜੀ, ਜਿਸ ਚੀਜ਼ ਨੂੰ ਮੈਂ ਐਗਰੀ ਕਰਦਾ, ਲੇਕਿਨ 1 ਨੰਬਰ ਤੋਂ ਲੈ ਕੇ 9 ਨੰਬਰ ਦੁਕਾਨ 'ਤੇ ਘੱਟੋ ਘੱਟ 5-5, 6-6, 8-8 ਕਿਰਾਏਦਾਰ ਬੈਠੇ। ਠੀਕ ਹੈ ਜੀ, ਔਰ ਇੱਧਰ ਦਾ ਜਿਹੜਾ ਪ੍ਰਧਾਨ ਹੈਗਾ ਹੈ ਇਹਨਾਂ ਹੀ ਕਿਰਾਏਦਾਰਾਂ ਕੋਲੋਂ ਆਪਣੇ ਕਿਰਾਏਦਾਰ ਉਹਦੇ ਆਪ ਦੇ ਜਿਹੜੇ ਹੈਗੇ ਉਹ ਜਿਹੜੇ ਸਾਡੀ ਮਾਰਕੀਟ ਦੇ ਕਿਰਾਏਦਾਰ ਹੈਗੇ ਆ ਉਹਨਾਂ ਕੋਲੋਂ 300-300 ਰੁਪਏ ਹਰ ਇੱਕ ਕਿਰਾਏਦਾਰ ਤੋਂ ਇਕੱਠੇ ਕਰਕੇ, ਠੀਕ ਹੈ ਜੀ, ਔਰ ਉਨੀ ਹੀ ਕਿਰਾਏਦਾਰਾਂ ਦੇ ਕੋਲ ਐਮ ਸੀ ਕੋਲੋਂ ਚਲਾਨ ਕਰਵਾ ਦਿੰਦਾ। ਠੀਕ ਹੈ ਜੀ, ਔਰ ਜਿਹੜੇ ਉਹਦੇ ਆਪ ਦੇ ਕਿਰਾਏਦਾਰ ਹੈਗੇ 1 ਤੋਂ ਲੈ ਕੇ 9 ਨੰਬਰ ਤੱਕ ਉਹਨਾਂ ਨੂੰ ਉਹ ਸਾਥ ਦਿੰਦਾ ਹਰ ਇੱਕ ਚੀਜ਼ ਦਾ, ਉਹਨਾਂ ਦਾ ਕਿਸੇ ਦਾ ਚਲਾਨ ਨਹੀਂ ਕਟਵਾਉਂਦਾ। ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੀ, ਇੱਕ ਦੁਕਾਨ 'ਤੇ ਚਾਹੇ 2 ਕਿਰਾਏਦਾਰ ਬੈਠੇ, 3 ਹੈ, 4 ਬੈਠੇ, 5 ਬੈਠੇ, ਲੇਕਿਨ
ਗਲਤੀ ਇਹ ਹੈ ਉਹਨਾਂ ਦੀ ਜਿਹੜੀ ਉੱਥੇ ਪਬਲਿਕ ਪਾਰਕਿੰਗ ਹੈਗੀ ਹੈ ਉਸ ਪਾਰਕਿੰਗ ਦੇ ਵਿੱਚ ਉਹਨਾਂ ਨੇ ਕਿਰਾਏਦਾਰ ਬਿਠਾ ਕੇ ਗੱਡੀਆਂ ਲਵਾ ਕੇ ਉਹ ਕਿਰਾਇਆ ਖਾ ਰਹੇ ਜੋ ਕਿ ਗਲਤ ਹੈ ਉਹ ਜੋ ਨਹੀਂ ਹੋਣਾ ਚਾਹੀਦਾ ਹੁਣ ਉਹ ਅਨਔਥੋਰਾਈਜ਼ ਕਿਰਾਏਦਾਰਾ ਕਰਕੇ ਉੱਥੇ ਪਿੱਛੇ ਇੰਨੀ ਕੁ ਭੀੜ ਲੱਗ ਜਾਂਦੀ ਹੈ ਸਾਡੇ ਕੋਲ ਪਿੱਛੇ ਤਾਂ ਗੱਡੀਆਂ ਨਹੀਂ ਪਹੁੰਚਦੀਆਂ ਜਿਹਦੇ ਕਰਕੇ ਸਾਡਾ ਮਾਰਕੀਟ ਦੇ ਵਿੱਚ ਰੋਜ਼ ਕਿਸੇ ਨਾ ਕਿਸੇ ਨਾਲ ਕਲੇਸ਼ ਹੁੰਦਾ ਕਦੇ ਕਿਰਾਏਦਾਰ ਨੂੰ ਹੁੰਦਾ ਕਦੇ ਮਾਲਕ ਨਾਲ ਹੁੰਦਾ ਮੇਰੀ ਦੁਕਾਨ ਦਾ ਨਾਮ ਗੁਲਸ਼ਨ ਆਟੋਸ ਬੂਥ ਨੰਬਰ 9 ਸੈਕਟਰ 28 ਸੀ ਚੰਡੀਗੜ੍ਹ ਹਮੇਂ ਸਮੱਸਿਆ ਇਹ ਆ ਰਹੀ ਹੈ ਕਿ ਹਮਨੇ ਅੱਗੇ ਜੋ ਦੁਕਾਨੇ ਹੈ ਸਭ ਨੇ ਕਿਰਾਏਦਾਰ ਰੱਖੇ ਹੋਏ ਹੈ ਪਹਿਲੇ ਰੱਖੇ ਹੋਏ ਤੇ ਏਜੰਟ ਅਬ ਰੱਖੇ ਹੋਏ ਜ਼ਿਆਦਾ ਬੂਥ ਕੇ ਅੰਦਰ ਕਿਰਾਏਦਾਰ ਰੱਖੇ ਕਈ ਔਰ ਰੱਖੇ ਬੂਥ ਕੇ ਜੋ ਬਾਹਰ ਬੇੜਾ ਹੈ ਉਸਨੇ ਨਹੀਂ ਪਰ ਉਹ ਤਾਂ ਸਾਰੀ ਸਰਕਾਰੀ ਜਗ੍ਹਾ ਸਰਕਾਰੀ ਜਗ੍ਹਾ ਹੈ ਜੀ ਸਭ ਨੇ ਰੱਖੇ ਹੋਏ ਇੱਕ ਸੇ ਲੈ ਕੇ ਮੈਂ ਇਹ ਨਹੀਂ ਕਹਿਤਾ ਕਿ ਮੈਨੇ ਨਹੀਂ ਰੱਖੇ ਮੈਨੇ ਵੀ ਰੱਖੇ ਹੈ ਪਰ ਇੱਕ ਸੇ ਲੈ ਕੇ 45 ਨੰਬਰ ਮੇਂ ਜਿਤਨੇ ਵੀ ਆਪ ਇੱਕ ਵਾਰ ਇਨਕੁਆਇਰੀ ਕਰਾਓਗੇ ਤਾਂ ਸਮੇਂ ਬੈਠੇ ਹੀ ਬੈਠੇ ਹੈ ਔਰ ਇਹ ਕਹਦਾ ਨਹੀਂ ਬੈਠਾ ਜੀ ਚਾਰ ਚਾਰ ਪੰਜ ਪੰਜ ਅੱਠ ਅੱਠ ਦਸ ਦਸ ਬੰਦੇ ਵੀ ਰੱਖੇ ਹੋਏ ਹੈ ਹਮ ਤਾਂ ਇਹ ਚਾਹਤੇ ਜੀ ਹਮਕੋ ਨਿਕਾਲਨੇ ਕੇ ਤਿਆਰ ਹੈ ਪਿਛਲੀ ਵਾਰ ਜਬ ਮੀਟਿੰਗ ਹੋਈ ਥੀ ਹਮਨੇ ਨਿਕਾਲ ਵੀ ਦੀਏ ਥੇ ਵਿਗਾਸੀ ਅਪਰੋਕਸੀਮੇਟਲੀ ਇੱਕ ਕਿਰਾਏਦਾਰ ਸੇ ਕਿਤਨਾ ਕਿਰਾਇਆ ਲੈ ਰਹੇ ਹੈ ਜੀ ਕੋਈ ਜੀ 6000 ਰੁਪਏ ਦੇ ਰਹਾ ਹੈ ਕੋਈ 7000 ਰੁਪਏ ਦੇ ਰਹਾ ਹੈ अच्छा अगर चार रखे हुए तो बाहर की बाहर 30000 के लगभग उसका महीने का बन जाता है 25-28000 रुपए बन जाता है बस ठीक है जी अच्छा एक मैं बाहर देख रहा था बीट बॉक्स है हाँ बीट बॉक्स में भी सामान रखा हुआ है हाँ वहाँ जी, पर एक झंडा जी है परमजीत सिंह जी है वो सिलेंसर का काम करते हैं वो नजायज का रखा हुआ है उसके अंदर सिलेंसर पाइप जो सिलेंसर चेंज करते हैं वो उन्होंने उसके अंदर अपना अड्डा बना रखा है नहीं पर वो है तो पुलिस बीट बॉक्स है पुलिस के बारे में कुछ नहीं करती आज तक कभी पुलिस बीट बॉक्स में वो यूज ही नहीं हुआ सर वो अच्छा और जब से वो बीट बॉक्स वहाँ रखा है हाँ जी तब से वहाँ पर परमजीत सिंह है जो झंडा बोलते हैं जो सिलेंसर का काम करता है कितने साल हो गए जी उसको रखे बीट बॉक्स को रखे हुए जी कम से कम 7-8 साल हो गए हैं जी 7-8 साल अगर हम कहते हैं कि ये बीट बॉक्स यहाँ से हटाओ तो कोई नहीं हटाता जी ठीक है जी हाँ जी मैं सुमेश जी मोटर ਸਾਡੇ ਜਿਹੜੇ ਫਰੰਟ 'ਤੇ ਜਿਹੜੀ ਜਗ੍ਹਾ ਹੈ ਪਾਰਕਿੰਗ ਉਹਦੇ 'ਤੇ ਮਕੈਨਿਕਾਂ ਨੇ ਕਬਜ਼ਾ ਕੀਤਾ ਪਿਆ ਹੈ ਔਰ ਉੱਥੇ ਕੰਮ ਹੋ ਰਿਹਾ ਸਾਡੀ ਆਪਣੀਆਂ ਗੱਡੀਆਂ ਲਾਉਣ ਨੂੰ ਜਗ੍ਹਾ ਨਹੀਂ ਕਿਤੇ ਵੀ ਹੈਗੀ ਨਹੀਂ ਉਹ ਕਬਜ਼ਾ ਉਹਨਾਂ ਨੇ ਖੁਦ ਕੀਤਾ ਮਕੈਨਿਕਸ ਨੇ ਬਾਹਰੋਂ ਆ ਕੇ ਜੀ ਤਾਂ ਉੱਥੇ ਮਕੈਨਿਕ ਕੰਮ ਕਰ ਰਹੇ ਨੇ ਸਾਰੇ ਤੁਸੀਂ ਚੈੱਕ ਕਰ ਸਕਦੇ ਹੋ ਠੀਕ ਹੈ ਜੀ ਚਲੋ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਾਨੂੰ ਮੇਨ ਪ੍ਰੋਬਲਮ ਬਾਈ ਆਹੀ ਹੈ ਵੀ ਅੱਗੇ ਤੋਂ ਨਾ ਜਿਹੜੀਆਂ ਫਰੰਟ ਤੋਂ ਬੈਂਕ ਦੇ ਕੋਲੋਂ ਗੱਡੀਆਂ ਖੜਦੀਆਂ ਉਹ ਰੋਕਣ ਵਾਲਾ ਕੋਈ ਹੈ ਨਹੀਂ ਉਹਦੇ ਰੀਜ਼ਨ ਕਰਕੇ ਸਾਡੇ ਕੋਲ ਪਿੱਛੇ ਗਾਹਕ ਨਹੀਂ ਆਉਂਦਾ ਹੈ ਨਹੀਂ ਪਰ ਉੱਥੇ ਜਿਹੜੀਆਂ ਗੱਡੀਆਂ ਖੜੀਆਂ ਤੁਹਾਡੇ ਕਸਟਮਰ ਦੀਆਂ ਹੁੰਦੀਆਂ ਸਰ ਉਹਨੂੰ ਕੌਣ ਰੋਕੇਗਾ ਸਾਡਾ ਕਸਟਮਰ ਇਹਨਾਂ ਹੁੰਦਾ ਸਾਡਾ ਕਸਟਮਰ ਸਾਡੇ ਕੋਲ ਪਹੁੰਚਦਾ ਹੀ ਨਹੀਂ ਹੈਗਾ ਜੀ ਉਹ ਤਾਂ ਅੱਗੇ ਵਾਲਾ ਪ੍ਰਧਾਨ ਸਾਹਿਬ ਫਰੰਟ ਤੇ ਬੈਠੇ ਆ ਉਹਨਾਂ ਕੋਲ ਕੋਈ ਪਾਰਕਿੰਗ ਨਹੀਂ ਹੈਗੀ ਆ ਉਹ ਪਾਰਕਿੰਗ ਦਾ ਜੋ ਵੀ ਉਹਨਾਂ ਦਾ ਹਿਸਾਬ ਕਿਤਾਬ ਹੈ ਚਾਹੇ ਰੈਂਟ ਲੈਣ ਚਾਹੇ ਜਿਹੜੇ ਮਰਜ਼ੀ ਹਿਸਾਬ ਨਾਲ ਉਠਾਏ ਹੋਣ ਉਹ ਕਰਦੇ ਆ ਜੀ ਠੀਕ ਹੈ ਜਿਹੜੇ ਬਾਕੀ ਤੁਹਾਡੇ ਖਾਣ ਪੀਣ ਵਾਲੇ ਹੋ ਗਏ ਜਿਵੇਂ ਮਾਰਕੀਟ ਵਾਲੇ ਕਹਿੰਦੇ ਆ ਕਿ ਉਹਨਾਂ ਤੋਂ ਕਿਰਾਇਆ ਲੈਂਦੇ ਆ ਹੋ ਸਕਦਾ ਪਰ ਮੇਨਲੀ ਗੱਲ ਕੀ ਜਿਹੜੇ ਬਾਹਰ ਬਾਹਰ ਬੰਦੇ ਬੈਠੇ ਆ ਨਾ ਜੀ ਰੇਲਿੰਗਾਂ ਤੇ ਉਹ ਅੰਦਰ ਗਾਹਕ ਆਉਣ ਨਹੀਂ ਦਿੰਦੇ ਉਹ ਮਾਰਕੀਟ ਦੇ ਬੰਦੇ ਨਹੀਂ ਹੈ ਜੀ ਮਾਰਕੀਟ ਦੇ ਬੰਦੇ ਨਹੀਂ ਹੈਗੇ ਜੀ ਨਾ ਰਜਿਸਟਰਡ ਹੈ ਨਾ ਕਿਰਾਏਦਾਰ ਹੈ ਨਾ ਕੁਛ ਹੈ ਉਹ ਵੈਸੇ ਬੈਠੇ ਆ ਕਮਿਸ਼ਨ ਬੇਸ ਤੇ ਠੀਕ ਹੈ ਤੇ ਉਹ ਗੱਡੀ ਪਛਾਤੀ ਮੰਨ ਲਓ ਇੱਥੇ ਹੀ ਆਉਣੀ ਹੈ ਜਿੱਥੇ ਕੋਈ ਬੈਠੇ ਆ ਉਹਨੇ ਕਹਿਣਾ ਵੀ ਹਾਂ ਵੀ ਫਲਾਣਾ ਉਹਨੇ ਕਹਿਣਾ ਹਾਂਜੀ ਹੈਗਾ ਆ ਜਾਓ ਇੱਥੇ ਆ ਗਈ ਕਮਿਸ਼ਨ ਲੈ ਲਿਆ ਪਰ ਸਿੰਘ ਸਾਹਿਬ ਗੱਲ ਇਸ ਤਰ੍ਹਾਂ ਨਾ ਜੀ ਇਹ ਸਮੱਸਿਆ ਤਾਂ ਸਾਰੀ ਮਾਰਕੀਟ ਦੀ ਹੈ ਸਾਰੀ ਮਾਰਕੀਟ ਮਿਲ ਕੇ ਉਹਨਾਂ ਜਿਹੜੇ ਮਕੈਨਿਕ ਬੈਠੇ ਆ ਅਥਰਾਈਜ਼ਡ ਉਹਨਾਂ ਨੂੰ ਕਿਉਂ ਨਹੀਂ ਹਟਾਉਂਦੀ ਮਾਰਕੀਟ ਨੂੰ ਪ੍ਰਧਾਨ ਜੀ ਠੋਲਦੇ ਜੀ ਹੁਣ ਬਾਕੀ ਮਾਰਕੀਟ ਵਾਲਾ ਤਾਂ ਮੈਂਬਰ ਜਿੰਨੇ ਵੀ ਹੈ ਮਤਾ ਇਹਨੇ 12-13 ਮੈਂਬਰ ਹੈਗੇ ਆ ਤੁਸੀਂ ਮੀਟਿੰਗ ਨਹੀਂ ਹੋਈ ਬੜਾ ਜੀ ਰੋ ਗਿਆ ਜੀ ਮੀਟਿੰਗ ਕਿਉਂ ਨਹੀਂ ਹੋਈ ਜੀ
ਤੁਸੀਂ ਪ੍ਰਧਾਨ ਜੀ ਨੂੰ ਅਪਰੋਚ ਕੀਤਾ ਕਿ ਇਲੈਕਸ਼ਨ ਹੋਣੀ ਚਾਹੀਦੀ ਮੀਟਿੰਗ? ਮੈਂ ਮੈਂਬਰਾਂ ਨੂੰ ਕੀਤਾ ਜੀ, ਦੇਖੋ ਜਿਹੜੇ ਮੈਂਬਰ ਹੈ ਉਹਨਾਂ ਨੂੰ ਅਪਰੋਚ ਕੀਤਾ ਸੀਗਾ। ਕੀ ਜਵਾਬ ਮਿਲਿਆ ਤੁਹਾਨੂੰ ਜੀ? ਤੁਸੀਂ ਗੱਲ ਤੇ ਆਉਂਦੇ ਨਹੀਂ ਜੀ, ਉਹਨਾਂ ਟਾਈਮ ਨਹੀਂ ਆ ਕਦੀ ਕਹਿੰਦੇ ਕੋਈ ਹਿਸਾਬ ਵਾਲੀ ਗੱਲ ਨਹੀਂ ਹੈਗੀ, ਜੋ ਵੀ ਹਿਸਾਬ ਤਾਂ ਜਿਵੇਂ ਹਿਸਾਬ ਮਤਲਬ ਚੌਂਕੀਦਾਰਾ ਹੋ ਗਿਆ ਜਾਂ ਕੈਮਰੇ ਦਾ ਹੋ ਗਿਆ ਜਾਂ ਜੋ ਵੀ ਹੈ ਵਟਐਵਰ, ਤੇ ਉਹਦਾ ਕੋਈ ਹੁਣ ਇਹ ਕਹਿੰਦੇ ਹਿਸਾਬ ਦੇ ਦਿੰਦੇ ਹਿਸਾਬ ਦੇ। ਅਗਲਾ ਮੈਂ ਉਹਨਾਂ ਕੋਲ ਗਿਆ ਸੀ ਭਟਾਨੀ ਕੋਲ ਇਕੱਲਾ, ਕੋਈ ਮਾਰਕੀਟ ਵਾਲਾ ਨਾਲ ਨਹੀਂ ਗਿਆ, ਉਹ ਕਹਿੰਦੇ ਮੇਰੇ ਕੋਲ ਹਿਸਾਬ ਦੀ ਕਹਿ ਤੋਂ ਲੈ ਲੈਣ, ਕਹਿੰਦੇ ਕਿਤੇ ਕੋਈ ਥੋੜੀ ਦਊਂਗਾ। ਹੁਣ ਆਹ ਮੀਟਿੰਗ ਇਕੱਠੇ ਆਪ ਨਹੀਂ ਹੁੰਦੇ, ਉਹ ਆਪਣੀ ਤਾਂ ਠੀਕ ਹੈ, ਇਹ ਆਪਣੀ ਤਾਂ ਠੀਕ ਹੈ, ਵਿੱਚੋਂ ਪਲੈਟ ਅਸਲ ਕੀ ਹੈ ਰੱਬ ਜਾਣਦਾ ਜੀ। ਮੇਰਾ ਨਾਮ ਮੁਹੰਮਦ ਨਾਹਿਦ ਹੈ ਔਰ ਮੈਂ ਮੋਟਰ ਮਾਰਕੀਟ 19 ਨੰਬਰ ਬੂਥ ਸੇ ਹੂੰ। ਔਰ ਹਮਾਰੀ ਸਮੱਸਿਆ ਇਹ ਹੈ ਕਿ ਹਮਾਰੇ ਪੀਛੇ ਬੂਥ ਹੋਣੇ ਕੀ ਵਜਹ ਸੇ ਫਰੰਟ ਸੇ ਜੋ 1 ਸੇ ਲੇਕਰ 10 ਨੰਬਰ ਬੂਥ ਹੈ ਉਨ ਪੇ ਮਕੈਨਿਕ ਔਰ ਰਿਪੇਅਰ ਵਰਕਰ ਜ਼ਿਆਦਾ ਹੋਣੇ ਕੀ ਵਜਹ ਸੇ ਪਿੱਛੇ ਕਾਮ ਨਹੀਂ ਆ ਪਾਤਾ ਹੈ, ਜਿਸਸੇ ਕਿ ਹਮੇਂ ਸਬਸੇ ਜ਼ਿਆਦਾ ਦਿੱਕਤ ਇਸੀ ਚੀਜ਼ ਕੀ ਹੈ। 1 ਸੇ ਲੇਕਰ ਔਰ 10 ਨੰਬਰ ਬੂਥ ਤੱਕ ਜੋ ਗੌਰਮੈਂਟ ਕੀ ਪਾਰਕਿੰਗ ਹੈ ਉਸਮੇ ਇਨ ਲੋਗੋ ਨੇ ਕਬਜ਼ਾ ਕਰ ਰੱਖਾ ਹੈ ਔਰ ਮਕੈਨਿਕੋ ਸੇ ਪੈਸੇ ਲੇਤੇ, ਪਿੱਛੇ ਗਾੜੀ ਨਹੀਂ ਆ ਪਾਤੀ ਜਿਸਕੀ ਵਜਹ ਸੇ, ਔਰ ਇਹ ਜ਼ਬਰਦਸਤੀ ਇੱਕ ਝੰਡਾ ਹੈ ਉਸਮੇ ਜੋ ਜ਼ਬਰਦਸਤੀ ਗੁੰਡਾਗਰਦੀ ਕਰਤਾ ਹੈ 4-5 ਸਾਲ ਸੇ, ਜੋ ਧਰਮ ਕੇ ਨਾਮ ਪੇ ਵੀ ਹਮਕੋ ਲੜਾਨੇ ਕੀ ਕੋਸ਼ਿਸ਼ ਕਰ ਰਹਾ ਹੈ, ਪਹਿਲੇ ਵੀ ਉਸਪੇ ਕਈ ਕੇਸ ਹੈ, ਉਸਕੇ ਹਮ ਮਾਨਲੀ ਤੌਰ ਪਰ ਬਹੁਤ ਪਰੇਸ਼ਾਨ ਹੈ ਉਸ ਆਦਮੀ ਸੇ, ਗੁੰਡਾਗਰਦੀ ਕਰਤਾ ਹੈ। ਬੋਟਾ ਨੰਬਰ 38 ਤੋਂ ਬੋਲ ਰਹੇ ਹਾਂ, ਇਹ 38 ਨੰਬਰ ਬੂਟ ਦਾ ਮਾਲਕ ਹੈ ਜੀ, ਸਾਡੀ ਦੁਕਾਨ ਲਾਸਟ ਵਿੱਚ ਹੈਗੀ ਹੈ, ਅਗਲੇ ਪਾਸੇ ਸਾਨੂੰ ਸਾਡੇ ਤੱਕ ਕਸਟਮਰ ਆਉਣ ਵਾਸਤੇ ਰਸਤਾ ਨਹੀਂ, ਸਾਰਾ ਰਸਤਾ ਬਲੋਕ ਹੁੰਦਾ, ਅਗਲੇ ਪਾਸੇ ਹੀ ਲੋਕ ਕਹੀ ਜਾਂਦੇ ਸਾਡੇ ਕੋਲ ਕੰਮ ਕਰ ਲਓ, ਅਸੀਂ ਮੈਂ ਪਈ ਫਿਰ ਕਹੂੰ ਜੀ, ਅਸੀਂ ਜਿਹੜੇ ਮਾਲਕ ਬੈਠੇ ਹਾਂ ਅਸੀਂ ਉੱਦਾਂ ਹੀ ਬੈਠੇ ਰਹਿੰਦੇ ਹਾਂ, ਲੋਕ ਦਿਹਾੜੀ ਪਾ ਕੇ ਆਪਣੇ ਸ਼ਹਿਰ 'ਚ ਚਲੇ ਜਾਂਦੇ, ਸਾਡੇ ਪ੍ਰਧਾਨ ਨਾਲ ਮਿਲੇ ਕੁਛ ਇਹਨਾਂ ਦੀ ਜੀ। ਨਹੀਂ ਪਰ ਸਿੰਘ ਸਾਹਿਬ ਜੇ ਪਾਰਕਿੰਗ ਦੀ ਸਮੱਸਿਆ ਹੈਗੀ ਹੈ ਉਹ ਤਾਂ ਤੁਹਾਨੂੰ ਆਪਸ ਮਿਲ ਜੁਲ ਕੇ ਕਰਨੀ ਚਾਹੀਦੀ ਹੈ, ਜੋ ਟੈਕਨੀਕਲ ਸਮੱਸਿਆ ਨਾ ਤੁਸੀਂ ਉਹਦੀ ਗੱਲ ਕਰੋ ਕਿ ਜਿਸ ਚੀਜ਼ ਬਾਰੇ ਤੁਹਾਨੂੰ ਹੈਗੀ ਹੈ। ਕੋਈ ਟੈਕਨੀਕਲੀ ਸਾਡੇ ਕੋਲ ਆਉਣ ਦੀ ਸਮੱਸਿਆ ਹੈ ਕਿ ਕਹਿੰਦੇ ਸਾਡੇ ਕੋਲ ਕਸਟਮਰ ਨਹੀਂ ਆਉਂਦਾ, ਜਿਹੜੀ ਅਸੀਂ ਪਾਰਕਿੰਗ ਪਿੱਛੇ ਬਣਾਈ ਸੀ ਉੱਥੇ ਵੀ ਲੋਕ ਹੋਰ ਹੀ ਗੱਡੀਆਂ ਖੜੀ ਕਰੀ ਜਾਂਦੇ ਆ, ਰਸਤਾ ਬੰਦ ਹੈ, ਸਾਡੀ ਪਾਰਕਿੰਗ ਬੰਦ ਹੋ ਗਈ, ਅਸੀਂ ਉਹਦੀ ਪੇਮੈਂਟ ਵੀ ਦੇ ਰਹੇ ਸੀ ਪਹਿਲਾਂ, ਉਹ ਵੀ ਹੌਲੀ ਹੌਲੀ ਉਹਨਾਂ ਨੇ ਬੰਦ ਕਰਤੀ। ਮੇਰੇ ਨਾਮ ਬ੍ਰਹਮਕਿਸ਼ੋਰ ਬਾਂਝਾ ਹੈ, ਮੈਂ ਬੀਕੇ ਮੋਟਰ ਸੇ ਬੋਲ ਰਹਾ ਹੂੰ ਔਰ ਬੂਥ ਨੰਬਰ 33 ਹੈ, ਮੋਟਰ ਮਾਰਕੀਟ ਸੀ ਹੈ। ਮੈਂ ਪ੍ਰਧਾਨ ਜੀ ਸੇ ਬਾਤ ਕੀਆ ਥਾ, ਅੱਜ ਕੋਈ ਮਹੀਨਾ ਹੋ ਗਿਆ ਇਸ ਬਾਤ ਕੋ, ਜੀ ਸਾਰਾ ਆਪ ਹਿਸਾਬ ਕਿਤਾਬ ਦੋ, ਉਹਨਾਂ ਨੇ ਬੋਲਿਆ ਕਿ ਮੇਰੇ ਬੇਟੇ ਕੀ ਜਨਮ ਦਿਨ ਹੈ 9 ਤਾਰੀਖ ਕੋ, ਤੋ ਇਸਕੇ ਬਾਅਦ ਮੈਂ ਹਿਸਾਬ ਪੜ੍ਹਾਉਂਗਾ। ਉਸਕੇ ਬਾਅਦ ਮੇਰੇ ਸੇ ਬਾਤ ਹੁਆ ਕਿ ਤਾਂ ਮੈਨੇ ਹਿਸਾਬ ਚੇਅਰਮੈਨ ਸਾਹਿਬ ਕੋ ਦੇ ਦਿਆ, ਚੇਅਰਮੈਨ ਨੂੰ ਪੁੱਛਿਆ ਕਿ ਤਾਂ ਮੇਰੇ ਪਾਸ ਕੋਈ ਹਿਸਾਬ ਨਹੀਂ। ਇਹ ਜੋ ਆਪਕੀ ਐਸੋਸੀਏਸ਼ਨ ਹੈ ਇਨਮੇ ਇਲੈਕਸ਼ਨ ਕਿਤਨੀ ਦੇਰ ਬਾਅਦ ਹੋਤਾ ਹੈ ਜੀ? ਹਰ ਇੱਕ ਸਾਲ ਹੋਣਾ ਚਾਹੀਏ, ਜੋ ਕਿ 7 ਸਾਲ ਹੋ ਗਿਆ ਸਰ, ਹੋ ਨਹੀਂ ਰਿਹਾ। 7 ਸਾਲ ਸੇ ਕਿਉਂ ਨਹੀਂ ਹੋ? ਆਪਨੇ ਪਹਿਲੇ ਕਿਉਂ ਨਹੀਂ ਆਵਾਜ਼ ਉਠਾਈ? ਨਹੀਂ ਮੈਂ ਤਾਂ ਸਰ ਇਹ ਮੈਂਬਰ ਲੋਕ ਜੋ ਹੈ ਔਰ ਵੀ ਮੈਂ ਆਪਕੋ ਬਤਾ ਦੂੰਗਾ। ਨਹੀਂ ਮੈਂ ਆਪਕੇ ਅਕੇਲੋ ਕੀ ਬਾਤ ਨਹੀਂ ਕਰ ਰਹਾ, ਆਪਕੇ ਸਾਥ ਔਰ 10-15 ਬੰਦੇ ਹੈ। ਸਾਰੇ ਬੋਲਤੇ ਜੀ ਔਰ ਕਹਤੇ ਜੀ ਨਹੀਂ ਕੋਈ ਇਲੈਕਸ਼ਨ ਕੀ ਕੋਈ ਲੈਣੇ ਨਾ ਕੋਈ ਹਿਸਾਬ ਦੇਤੇ, ਹਿਸਾਬ ਨਹੀਂ ਹੈ ਜੀ, ਮੈਂ ਤਾਂ ਚੌਕੀਦਾਰ ਕੋ ਇਤਨੇ ਦਿੱਤਾ ਹੂੰ, ਮੈਂ ਇਤਨੇ ਦਿੱਤਾ। ਠੀਕ ਹੈ ਠੀਕ ਹੈ, ਮੇਰੇ ਸਾਥ ਮਤਲਬ ਇਸ ਤਰ੍ਹਾਂ ਹੀ ਮਿਸਵਿਹਾਰ ਕਿਹਾ ਹੁਆ ਐਸਾ ਹੈ। ਤਾਂ ਅਗਰ ਸੀਮਿਤ ਸ਼ਬਦੋਂ ਮੈਂ ਇਹ ਕਹੇ ਤੇ ਆਪਕੋ ਇਤਰਾਜ਼ ਹੈ ਕਿ ਜੋ ਯੂਨੀਅਨ ਹੈ ਯਹਾਂ ਪੇ ਐਸੋਸੀਏਸ਼ਨ ਹੈ ਜੋ ਉਸਕਾ 7 ਸਾਲ ਸੇ ਇਲੈਕਸ਼ਨ ਨਹੀਂ ਹੁਆ, ਨਹੀਂ ਹੁਆ, ਆਪਕੋ ਇਲੈਕਸ਼ਨ ਚਾਹੀਏ ਔਰ ਹਿਸਾਬ ਕਿਤਾਬ ਚਾਹੀਏ, ਬਸ ਠੀਕ ਹੈ ਠੀਕ ਹੈ। ਬਾਕੀ ਮੈਂਬਰ ਲੋਕ ਸੇ ਆਪ ਬਾਤ ਕਰ ਸਕਤੇ, ਅਭੀ ਮੈਂਬਰ ਲੋਕ ਯਹਾਂ ਪੇ ਹੈ, ਮੈਂ ਮੈਂਬਰ ਬੁਲਾ ਦੇਤਾ ਹੂੰ, ਉਨਸੇ ਵੀ ਬਾਤ ਕਰ ਲੋ, ਉਨਕਾ ਵੀ ਰਾਏ ਲੈ ਲੋ। ਠੀਕ ਹੈ ਸਰ, ਠੀਕ ਹੈ ਜੀ, ਮੇਰੇ ਸਾਥ ਜੋ ਹੁਆ ਸਰ ਮੈਂ ਆਪਕੋ ਬਤਾਇਆ ਹੁਆ। ਮੇਰਾ ਨਾਮ ਰੋਸ਼ ਕੁਮਾਰ ਹੈਗਾ ਜੀ, ਮੈਂ ਬੂਥ ਨੰਬਰ 36 ਦਾ ਮਾਲਕ ਹੈਗਾ ਜੀ। ਸਾਡੀ ਮਾਰਕੀਟ 'ਚ ਮਸਲਾ ਇਹ ਹੈਗਾ ਕਿ ਸਾਡੀ ਜਿਹੜੀ ਅਗਲੀ ਲਾਈਨ ਹੈਗੀ ਹੈ, ਪ੍ਰਧਾਨ ਉਹਨਾਂ ਨੂੰ ਕਿਰਾਏ 'ਤੇ ਦਿੱਤੀ ਹੋਈ ਦੁਕਾਨਾਂ ਜਿਹੜੀ ਗੌਰਮੈਂਟ ਦੀ ਜਗ੍ਹਾ ਹੈਗੀ ਹੈ,
ਨਹੀਂ ਮਨੋਜ ਜੀ ਮੈਂ ਇੱਕ ਗੱਲ ਪੁੱਛਣਾ ਚਾਹਾਂਗਾ ਵੀ ਜੇ ਤੁਸੀਂ ਤੁਹਾਡਾ ਆਪਣਾ ਬੂਥ ਹੈ ਤੇ ਤੁਸੀਂ ਕਿਰਾਏ ਨੂੰ ਦੇ ਸਕਦੇ ਹੋ ਤੇ ਇਸ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਤੁਹਾਨੂੰ ਇਤਰਾਜ਼ ਸਾਨੂੰ ਇਸ ਚੀਜ਼ ਦਾ ਨਹੀਂ ਹੈ ਜੀ ਜਿਹੜੀ ਸਰਕਾਰੀ ਜਗ੍ਹਾ ਹੈਗੀ ਹੈ ਉਹ ਜਾਣੇ 15-15-20 ਹਜ਼ਾਰ ਰੁਪਏ ਕਿਰਾਏ ਤੇ ਦੇ ਕੇ ਉੱਥੋਂ ਪੈਸੇ ਬਣਾ ਰਹੇ ਆ ਸਰਕਾਰੀ ਜਗ੍ਹਾ ਤੋਂ ਤੁਹਾਡਾ ਮਤਲਬ ਜੀ ਸਰਕਾਰੀ ਜਗ੍ਹਾ ਜਿਹੜੀ ਅੱਗੇ ਜਿਹਨਾਂ ਨੇ ਦਿੱਤੀ ਸੀ ਨਾ ਜਗ੍ਹਾ ਉਹਦੇ ਵਾਸਤੇ ਪਾਰਕਿੰਗ ਵਾਸਤੇ ਅੱਛਾ ਪਾਰਕਿੰਗ ਮਤਲਬ ਜਿਹੜੀ ਪਬਲਿਕ ਪਾਰਕਿੰਗ ਹੈਗੀ ਹਾਂ ਪਬਲਿਕ ਪਾਰਕਿੰਗ ਵਾਸਤੇ ਉਹ ਜਗ੍ਹਾ ਦਿੱਤੀ ਸੀ ਤੇ ਉਸ ਜਗ੍ਹਾ ਦਾ ਉਹ ਕਿਰਾਇਆ ਖਾ ਰਹੇ ਆ ਤੇ ਉੱਥੇ ਬੰਦੇ ਇੱਕ ਇੱਕ ਬੂਥ ਦੇ ਵਿੱਚ 10-10 ਕਿਰਾਏਦਾਰ ਰੱਖੇ ਹੋਏ ਇਹਨਾਂ ਨੇ ਤੇ ਉਹ ਉੱਥੇ ਜਾ ਕੇ ਖੜੇ ਹੋ ਜਾਂਦੇ ਆ ਸਾਡੇ ਕੋਲ ਪਿੱਛੇ ਗੱਡੀ ਨਹੀਂ ਪਹੁੰਚਦੀ ਠੀਕ ਹੈ ਜੀ ਤੇ ਕੋਈ ਐਮਸੀ ਵਾਲਾ ਨਹੀਂ ਆਉਂਦਾ ਇੱਧਰ ਜਿਹੜੇ ਇਨਕਰੋਚਮੈਂਟ ਵਾਲੇ ਉਹ ਨਹੀਂ ਚੱਕਰ ਮਾਰਦੇ ਜੀ ਐਮਸੀ ਵਾਲੇ ਆਉਂਦੇ ਜੀ ਅੱਗੇ ਉਹ ਕੋਈ ਕਾਰਵਾਈ ਨਹੀਂ ਕਰਦੇ ਉਹ ਪਿੱਛੋਂ ਦੀ ਜਿੰਨੇ ਵੀ ਗੱਡੀਆਂ ਦੇਖਦੇ ਆ ਜਿਹੜੀ ਲੱਗੀਆਂ ਗਰਾਊਂਡ ਦੇ ਵਿੱਚ ਪਾਦਰ ਬਾਗ ਦੇ ਵਿੱਚ ਜਿਹੜੀ ਗੱਡੀਆਂ ਲੱਗੀਆਂ ਉਹਨਾਂ ਨੂੰ ਲੈ ਜਾਂਦੇ ਉਹਨਾਂ ਨੂੰ ਉਹਨਾਂ ਦਾ ਟੋ ਕਰਕੇ ਲੈ ਜਾਂਦੇ ਚਲਾਨ ਕਰਕੇ ਚਲੇ ਜਾਂਦੇ ਚਲੋ ਇਸ ਤੋਂ ਇਲਾਵਾ ਕੋਈ ਹੋਰ ਮਸਲਾ ਜੀ ਇਲੈਕਸ਼ਨ ਮਾਰਕੀਟ ਦੇ ਇਲੈਕਸ਼ਨ ਦਾ ਚੱਕਰ ਹੈਗਾ ਜੀ ਹਜੇ ਤੱਕ 6 ਸਾਲ ਹੋ ਗਏ ਜੀ ਉਹਨਾਂ ਨੇ ਹਜੇ ਤੱਕ ਇਲੈਕਸ਼ਨ ਨਹੀਂ ਕਰਾਏ ਨਾ ਉਹਨਾਂ ਨੇ ਕੋਈ ਹਿਸਾਬ ਦਿੱਤਾ ਸਾਨੂੰ ਹਜੇ ਤੱਕ ਤੇ ਕੀ ਟੈਨਿਓਰ ਕਿੰਨਾ ਹੁੰਦਾ ਸਰ ਇਲੈਕਸ਼ਨ ਦਾ ਕਿੰਨੇ ਟਾਈਮ ਬਾਅਦ ਇਲੈਕਸ਼ਨ ਹੋਣੇ ਚਾਹੀਦੇ ਆ 1 ਸਾਲ ਬਾਅਦ ਜੀ ਤੇ ਸਰ 6 ਸਾਲ ਹੋ ਗਏ ਤੁਸੀਂ ਕਹਿ ਰਹੇ ਹੋ ਪਹਿਲਾਂ ਇਤਰਾਜ਼ ਨਹੀਂ ਜਿਆਦਾ ਸੀ ਇਤਰਾਜ਼ ਤਾਂ ਕੀਤਾ ਸੀ ਕਈ ਵਾਰੀ ਉਹਨੇ ਕਰੇ ਨਹੀਂ ਜਿਹੜੇ ਸਾਡੇ ਬੰਦੇ ਸੀਗੇ ਉਹ ਜਾਂਦੇ ਰਹੇ ਉੱਥੋਂ ਕਈ ਬੰਦੇ ਜਿਹੜੇ ਸਾਡੇ ਸੀ ਮੈਂਬਰ ਇੱਕ ਕੈਸ਼ੀਅਰ ਸੀਗਾ ਉਹ ਵੀ ਚਲੇ ਗਿਆ ਮਨੋਜ ਜੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ 6 ਸਾਲ ਹੋ ਗਏ ਇਲੈਕਸ਼ਨ ਹੋਏ ਨੂੰ ਔਰ ਅਕੋਰਡਿੰਗ ਟੂ ਕੰਸਟੀਟਿਊਸ਼ਨ ਤੁਸੀਂ ਕਹਿ ਰਹੇ ਹੋ ਕਿ ਸਾਲ 'ਚ ਇਲੈਕਸ਼ਨ ਹੋਣਾ ਚਾਹੀਦਾ ਤੇ ਤੁਸੀਂ ਇਤਰਾਜ਼ ਨਹੀਂ ਜਿਤਾ ਸਕਦੇ ਸਾਰਾ ਇਕੱਠ ਹੈ ਤੁਹਾਡਾ ਸਾਰੇ ਬੰਦੇ ਇੰਨੇ 20-50 ਬੰਦੇ ਇਕੱਠੇ ਹੋ ਤੁਸੀਂ ਅਸੀਂ ਬੜੀ ਵਾਰੀ ਇਤਰਾਜ਼ ਕਰਿਆ ਜੀ ਉਹਨਾਂ ਨੂੰ ਮਗਰੋਂ ਸਾਡੀ ਗੱਲ ਮੰਨਦਾ ਨਹੀਂ ਹੈ ਕਿਉਂਕਿ ਥੋੜ੍ਹੀ ਜਿਹੀ ਬਦਮਾਸ਼ੀ ਦੇ ਤੌਰ 'ਤੇ ਰਹਿੰਦਾ ਜੀ ਇੱਥੇ ਅੱਛਾ ਇਸ ਕਰਕੇ ਸਾਰੇ ਬੰਦੇ ਡਰਦੇ ਹੈ ਕਿ ਹੁਣ ਸਾਨੂੰ ਮਜਬੂਰੀ 'ਚ ਕਦੋਂ ਚੱਕਣਾ ਪਿਆ ਜੀ ਅੱਜ